इस वेले दी एक सब तो वड्डी खबर जिथे सामने आ रही है ट्रिपल मर्डर नू लेके। लुधियाणा दे विच बीते दिन एक ट्रिपल मर्डर दा केस सामने आंदा है जो कि काफ़ी पेचीदा करन वाला हुंदा है। ते लुधियाणा पुलिस दे वल्लों इस नू लेके एक बहुत ही वड्डी सफलता हासिल की गई है। इस कतल दा यह जो कातल है इन्हां तीन लोगों का कातल फड़िया गया है। पुलिस दे वल्लों एक प्रेस कॉन्फ्रेंस करके इसकी जानकारी दी गई है। तो दस्या गया है यह जिहड़ा कातल है ओह उन्हां दा गवांडी ही है, उन्हां दे गवांडी वल्लों ही यह कतल किया गया है। कतल उन्हां दे गवांडी वल्लों जदों किया गया, जदों सारी जांच पड़ताल की गई, बीते दिन एक सीसीटीवी भी सारी खंगाली गई सी जिस दे विच कई सारियां चीज़ां सामने आईयां। तो उत्थे ही अज एक बहुत ही वड्डा अपडेट जिस दे विच पुलिस ने दस्या कि उन्हां दा जिहड़ा गवांडी है उस दे वल्लों ही इन्हां दा कतल किया जाता है। तो इन्हां दे जिहड़ा ट्रिपल मर्डर का मामला है इस नूं सॉल्व करती हुई नजर आई लुधियाणा पुलिस। तो इत्थे ही पुलिस ने एक बहुत ही वड्डे खुलासे किए, तो उस दे विच दस्या कि इन्हां दे वल्लों जो ट्रिपल मर्डर किया गया इन्हां दे परिवार दे वल्लों उस गवांडी नूं ताने मारे जाते सी। ताने मारन दे कारण इस दे वल्लों यह वड्डा कदम चक्किया गया, एक बहुत ही खौफनाक कदम चक्किया गया जिस दे विच उसने इन्हां तिन्हां दा बेरहमी दे नाल कतल कर दिता। तो गुआंढी का नाम भी दस्या जा रहा है, पुलिस ने रॉबिन उर्फ मुन्ना नू गिरफ्तार भी कर लिया। इसकी प्रेस कॉन्फ्रेंस कर सारिया नू जानकारी भी दिती है। कुछ ही घंटिया दे विच पुलिस दे वल्लों एक बहुत ही वड्डा अपडेट, पुलिस दे वल्लों एक मुख कातल ट्रिपल मर्डर का मुख कातल जड़ा है वह गिरफ्तार कर लिता जाता है। गुआंढी ही इस कतल का कतल नू पूरा अंजाम दिता है। तो उस तो बाद एक तान्या दे करके ताने मारे जाते ने इन्हां लोगों के वलों जिहड़े जिन्हों का कतल किया गया। इन्हों का कहना है कि ताने दिंदे सी इह बच्चा ना होण करके। तो उस तो बाद इस चीज़ तो परेशान हो के उसने एक खौफनाक वारदात नू अंजाम दिता, खौफनाक कतल दी वारदात नू अंजाम दिता। तीन लोगों का इको घर दे विच कतल करता, पूरा टब्बर ही मारता। तो उस तो बाद पुलिस के हाथ बीते दिन देखा गया कि काफ़ी उन्होंने वालों उत्थे जा के सीसीटीवी खंगाले गए, काफ़ी पूछगिछ की गई, जिस तो बाद पुलिस नू मुख जड़ा कातल है जिस दे वालों कतल किया गया गवांडी उन्होंने उसनू भी गिरफ्तार कर लिता जाता है। तो इस लैके पुलिस के वलों लुधियाणा सीपी दे वालों एक प्रेस कॉन्फ्रेंस की जाती है, तुहानू ओहदा भी रुख कराने। सबनों जी आया जी इत्थे कॉन्फ्रेंस रूम च आउण च। ते मीडिया दी भी मैं देखिया वी साडे ही जिन्नी ड्यूटी औखी है ओडी ते उसे तरह दी ते रादर मैं कह सकदा उदों भी औखी ड्यूटी है वी सारे मीह दे विच इत्थे तुसीं आए हो जी आया। ते एक बड़ा जिहड़ा सेंसेशनल केस ते इहनू इह कह सकदे आ ग्रूसम मर्डर जिहड़ा जिहदे च तीन परिवार दे मैंबर इहदे च अपने जिहड़े बजुर्ग माता जी आ जिहड़े लगभग 100 साल दे करीब एज है उहनां दी, सुरजीत कौर जीतो चमन लाल जी ते उन्हां दी पत्नी सुरिंदर कौर, इन्हां दा कतल हो गया सी। ते कतल तो बाद जदों इन्फॉर्मेशन मिली सी कल ते सवेरे कोई 7:30 बजे दे करीब इन्फॉर्मेशन मिलन तो बाद ऑफिसर जदों मौके ते पहुंचे वह घर लॉक सी ते अंदरों लॉक मतलब अंदरों कुंडा लग्या हुआ सी ते वह घर दियां दी मदद दे नाल अंदरों कुंडा खोल के सारी पुलिस पार्टी एंटर कीती। ते उहदे च जिहड़े कह दो वी डीसीपी इन्वेस्टिगेशन सिटी डीसीपी एसीपी मिस्टर बेदी ते स्मिथ सूद है जिहड़े ये सारे ऑफिसर पहुंचे। मैं छुट्टी ते सी बट उहनों
हैव टू कट माई लीव शॉर्ट। कई महीने बाद छुट्टी मिली सी पर वापस उत्थे आ गया। बाद विच मैं भी उन्हों ज्वाइन किया। उहदे विच जिहड़ी इंपोर्टेंट गल जिहड़ी उत्थे जाण ते देखी गई कि तीन डेड बॉडीज एक कमरे दे विच पईआं सी, खून पासे डुल्लिया होइआ सी, ते उहदे नाल नाल जिहड़ा हैगा एक गैस सिलंडर ते एक चुल्हा उहदे विच पिआ सी। सीन ऑफ क्राइम दी उत्थे फोटोग्राफी की गई, वीडियोग्राफी की गई, जो एविडेंस कलैक्ट कर सकते सी मौके दे उत्तों वो किया। जिवें तुसी वो देखिया जदों असी लगभग पहला ऑफिस उत्थे ही सी सवेर तो, ते जदों मैं गया उदों भी डेढ़ घंटे तो ज़्यादा असी उत्थे टाइम सारा स्पेंड किया। ते तुहानू सारे पुछ रहे सी भी की उहदे विच, मैं ये उदों दस्या सी भी मेजर तौर पर जिहड़ा ये, क्योंकि नेड़ तेड़ जिहड़ियां उच्चियां दीवारां है, महल्ले दे लोक अच्छे है, प्यार नाल इतफाक नाल रहिंदे है, ते इहदे विच जिहड़ा मोटिव है कोई मेजर तौर पर इमीडिएटली कोई डकैती जां इहो जी गल नहीं लगती, बट उहदे विचों असी इहदे चों इहनूं ट्रेस कर लांगे। ते नाल इह वी तुहानूं कहा सी भी जिवें असी बाकी केस सारे ट्रेस कर लैंदे हां जिहड़े कि कुछ घंटियां दे विच करदे हां, वी असी जोर लावांगे केस नूं ट्रेस करांगे। उहदे विच जदों ट्रेस कीता सारी गल नूं करदिआं करदिआं इहदे विच जिहड़ा गवांढी है जिहड़ा रॉबिन जिहड़ा नां दा इह हैगा जिहड़ा अक्यूज्ड है, इह रॉबिन उर्फ मुन्ना, इह जिहड़ा इह अक्यूज्ड जिहड़ा उहदा उहदे च इह अक्यूज्ड पाया गिआ। इन्हें उहदे विच क्योंकि उस दिन जदों डिटेक्ट होया उदों एक दिन पहलां उहदे विच लेडी दी 5 बजे दे करीब मूवमेंट आई सी वी बाहर, जिहड़ा इक्को एविडेंस सी वी लेडी बाहर जांदी है ते उदों बाद एक मत्था टेकदी है ते 6-7 मिंट दे विच वापस आपदे घरे आ जांदी है। फिर उस तों बाद जिहड़ा उहदे जिहड़ा दुध देण वाला आउंदा है, होर बहुत सारे गेट खड़काउंदे आ, उहदे विचों जिहड़ा नहीं रिस्पोंड करदा, ते अगले दिन जदों जाके उह पता लगदा ते पुलिस पार्टी ने उत्थे देखिया गैस दी बहुत ज्यादा स्मैल सी। उहदे विचों जदों एक गल इह मैं कही सी तुहानूं सारिआं नूं कल वी उदों कहा सी बई डकैती करन वाला चोरी करन वाला इन्ना टाइम नहीं वेस्ट करदा बई लिया के गैस सिलंडर रख के ते उहनूं अग लाउण दी कोशिश करे, ਇਹ ਨੇੜ ਦਾ ਤੇ ਕਲੋਜ਼ ਬੰਦਾ ਹੋ ਸਕਦਾ। ਸਾਡੀ ਜਿਹੜੀ ਥਿਊਰੀ ਉਸ ਗੱਲ ਦੇ ਵਿੱਚ ਜਿਹੜੀ ਘੁੰਮਦੀ ਸੀ ਵੀ ਉਹਨੂੰ ਡਕੈਤੀ ਕਰਨ ਵਾਲੇ ਨੂੰ ਉਦੋਂ ਬਾਅਦ ਜਾ ਕੇ ਲਾਸ਼ਾਂ ਸਾੜਨ ਨਾਲ ਤਾਂ ਮਕਸਦ ਨਹੀਂ ਹੋ ਸਕਦਾ, ਉਹਦਾ ਤਾਂ ਮਕਸਦ ਚੋਰੀ ਕਰਨਾ ਹੈ, ਚੀਜ਼ ਦੀ ਲੁੱਟ ਖੋਹ ਕਰਨੀ ਹੈ। ਇਹਨੂੰ ਕਰਦਿਆਂ ਡਿਟੇਲ ਅਸੀਂ ਉਹ ਕਰਦਿਆਂ ਮਨੂਟਲੀ ਸੀਨ ਆਫ ਕ੍ਰਾਈਮ ਸਾਡੇ ਲਈ ਬੜਾ ਇੰਪੋਰਟੈਂਟ ਸੀ, ਉਹਨੂੰ ਸੀਨ ਆਫ ਕ੍ਰਾਈਮ ਨੂੰ ਅਸੀਂ ਦੇਖਦਿਆਂ ਉਹਦੇ ਵਿੱਚੋਂ ਜਿਵੇਂ ਉਹ ਲੁਧਿਆਣਾ ਥਾਣਾ ਪੁਲਿਸ ਦਾ ਕਹਿੰਦੇ ਹੋ ਵੀ ਸਭ ਫੜੇ ਜਾਣਗੇ, ਇਹਨੂੰ ਥੋੜ੍ਹੀ ਜਿਹੀ ਟੈਗਲਾਈਨ ਥੋੜ੍ਹੀ ਜਿਹੀ ਚੇਂਜ ਹੋ ਗਈ, ਸਭ ਫੜੇ ਗਏ, ਹੈ ਨਾ, ਜਿੰਨੇ ਕੇਸਿਸ ਮੇਜਰ ਹੋਏ ਆ ਉਹਦੇ ਸਭ ਫੜੇ ਗਏ। ਉਹਦੇ ਵਿੱਚ ਇਹ ਰੋਬਿਨ ਜਿਹੜਾ ਜਦੋਂ ਸਸਪੈਕਟ ਦੇ ਨਾਲ, ਸਸਪੈਕਟ ਦੇ ਵਿੱਚ ਕੱਲ੍ਹ ਲੇਟ ਤੱਕ ਵੀ ਸਾਰਿਆਂ ਦੇ ਫੋਨ ਆਉਂਦੇ ਰਹੇ। ਸਸਪੈਕਟ ਜਿਹੜੀ ਮੁਹੱਲੇ ਤੋਂ ਇਨਫੋਰਮੇਸ਼ਨ ਦਿੱਤੀ ਸੀ, ਸਸਪੈਕਟ ਇਹਨਾਂ ਦੇ ਫੈਮਿਲੀ ਮੈਂਬਰਸ ਨੂੰ ਵੀ ਕਰ ਰਹੇ ਸੀਗੇ, ਇਹਨਾਂ ਦੇ ਹਾਊਸ ਦੇ ਵਿੱਚ ਜਿਹੜਾ ਰੈਂਟ ਸਾਹਮਣੇ ਦਿੱਤਾ ਹੋਇਆ ਘਰ ਉਹਨੂੰ ਵੀ ਕਰਦੇ ਸੀ। ਕਿਉਂਕਿ ਚਮਨ ਲਾਲ ਜੀ ਦੀ ਜਿਹੜੀ ਫੈਮਿਲੀ ਦੀ ਵੀ ਇੱਕ ਇੰਟਰਸਟਿੰਗ ਗੱਲ ਮੈਂ ਤੁਹਾਨੂੰ ਦੱਸਦਾ ਵੀ ਇਹ ਬਹੁਤ ਸਾਲ ਸਾਊਦੀ ਅਰੇਬੀਆ ਰਹੇ, ਉਹਦੇ ਵਿੱਚ ਸਾਰਾ ਪਰਿਵਾਰ ਰਹੇ, ਬ੍ਰਦਰਸ ਵੀ ਉਹ ਸਾਊਦੀ ਅਰੇਬੀਆ ਰਹੇ, ਉਹ ਤੋਂ ਬਾਅਦ ਇਹਦੇ ਬੱਚੇ ਤਰੱਕੀ ਕਰ ਗਏ, 4 ਬੱਚੇ 4 ਕੰਟਰੀਜ਼ ਦੇ ਵਿੱਚ, ਜਿਹੜਾ ਕੁਲਵਿੰਦਰ ਹੈਗਾ ਉਹ ਫਰਾਂਸ ਦੇ ਵਿੱਚ, ਬਲਦੇਵ ਇਟਲੀ ਦੇ ਵਿੱਚ, ਨਰੇਸ਼ ਨਿਊਜ਼ੀਲੈਂਡ, ਤੇ ਜਿਹੜਾ ਬਲਜਿੰਦਰ ਸੋਢੀ ਜਿਹਨੂੰ ਕਹਿੰਦੇ ਆ ਉਹ UK ਦੇ ਵਿੱਚ, 4 ਜਾਣੇ ਉਹਦੇ ਵਿੱਚ ਜਿਹੜੇ ਵੱਖ ਵੱਖ ਫੋਰਨ ਕੰਟਰੀ ਚ ਹੋਏ, ਪਰ ਇਹਨਾਂ ਦੇ ਬ੍ਰਦਰਸ ਇੱਥੇ ਹੀ ਆ ਕੇ ਜਿਹੜੇ ਰਹਿ ਗਏ। ਈਵਨ ਇਹਨਾਂ ਨੇ ਆਪਦੇ ਪਰਿਵਾਰ ਦੇ ਆਪਦੇ ਬ੍ਰਦਰ ਦਾ ਘਰ ਵੀ ਇਹਨਾਂ ਨੇ ਖਰੀਦ ਲਿਆ ਸੀ, ਆਪ ਖਰੀਦ ਲਿਆ, ਉੱਥੇ ਕਿਰਾਏ ਤੇ ਦਿੱਤਾ ਹੋਇਆ। ਫਿਰ ਮੁਹੱਲੇ ਦੇ ਵਿੱਚੋਂ ਜਦੋਂ ਇਨਫੋਰਮੇਸ਼ਨ ਆਈ ਕਿ ਕਿਰਾਏਦਾਰਾਂ ਨੂੰ ਵੀ ਸਸਪੈਕਟ ਦੱਸਿਆ ਗਿਆ, ਅਸੀਂ ਉਹਨਾਂ ਨੂੰ ਵੀ ਵੈਰੀਫਾਈ ਕਰਨਾ ਸੀ, ਟ੍ਰਿਪਲ ਮਰਡਰ ਸੀ, ਇਹਦੀ ਇੰਪੋਰਟੈਂਸ ਬਹੁਤ ਜ਼ਿਆਦਾ ਸੀ ਵੀ ਇਹਨੂੰ ਅਸੀਂ ਸੱਚ ਨੂੰ ਅਸੀਂ ਇਹਦੇ 'ਤੇ ਉਜਾਗਰ ਕਰਨਾ। ਉਹਦੇ ਕਰਦੇ ਕਰਦੇ ਜਦੋਂ ਅਲਟੀਮੇਟਲੀ ਇਹ ਹੋਇਆ ਵੀ ਰੋਬਿਨ ਨੇ ਇਹ ਜਿਹੜਾ ਇਹ ਕ੍ਰਾਈਮ ਕੀਤਾ, ਹੁਣ ਤੁਹਾਡਾ ਇਹ ਸਭ ਦਾ ਮੇਨ ਕੁਐਸਚਨ ਹੈ ਵੀ ਰੋਬਿਨ ਨੇ ਕਿਉਂ ਕ੍ਰਾਈਮ ਕੀਤਾ।
रॉबिन नूं की गल हो गई सी जिहड़ी गुआंढी रॉबिन पठानकोट दा इहदी जिहड़ी मैरिज होई वी है इहदे बच्चा नहीं ते हुण देखो कई बारी सोसाइटी दे विच कोई गल कई भी मन नूं चुभ जांदी है जां ताना लगदा ते इह जिहड़े चमन लाल जी दे वाइफ सीगे सुरिंदर कौर ਇਹ ਅਕਸਰ ਇਹਨੂੰ ਇਹ ਗੱਲ ਕਹਿ ਦਿੰਦੇ ਸੀ ਵੀ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਤੇ ਇਹ ਇਸ ਗੱਲ ਦੀ ਤਕਲੀਫ ਮੰਨਦਾ ਸੀ ਵੀ ਮੇਰੀ ਵਾਈਫ ਦੇ ਸਾਹਮਣੇ ਇਹ ਗੱਲ ਨਾ ਕਰੋ ਇਹ ਅਵਾਇਡ ਕਰਦਾ ਸੀ ਵੀ ਮੈਂ ਸ਼ਰਮਸਾਰ ਹੁੰਦਾ ਉਹਨੇ ਵੱਖਰੇ ਤੌਰ ਤੇ ਉਹਨੂੰ ਇਸ ਗੱਲ ਨੂੰ ਉਹਨੂੰ ਇਹ ਵੀ ਕਈ ਵਾਰੀ ਇਹ ਕਿਹਾ ਵੀ ਤੁਹਾਡੇ ਤੋਂ ਨਹੀਂ ਹੁੰਦਾ ਤਾਂ ਤੁਸੀਂ ਕਿਸੇ ਹੋਰ ਦੀ ਮਦਦ ਲੈ ਲਾ ਕਿਹੜਾ ਬੱਚਾ ਕਿਤੋਂ ਪਤਾ ਲੱਗਦਾ ਵੀ ਕਿਹਦਾ ਬੱਚਾ ਜਾਂ ਹੋਰ ਹੈ ਇਹਦੇ ਮਨ ਦੇ ਵਿੱਚ ਇਹ ਗੱਲ ਦਾ ਘੁੱਟਣ ਮਹਿਸੂਸ ਕਰਦਾ ਰਿਹਾ ਉਹਨੂੰ ਉਸ ਗੱਲ ਨੂੰ ਵੀ ਮੈਂ ਇੱਕ ਰੰਜਿਸ਼ ਇਹਦੇ ਮਨ ਦੇ ਵਿੱਚ ਪੈਦਾ ਹੁੰਦੀ ਰਹੀ ਉਸ ਦਿਨ ਸਵੇਰੇ ਉਹ ਲੇਡੀ ਛੱਤ ਤੇ ਆਈ ਛੱਤ ਤੇ ਆਉਣ ਤੇ ਇਹ ਆਪਦੇ ਸਵੇਰੇ ਜਿਹੜੇ ਮੁਰਗੇ ਰੱਖੇ ਹੋਏ ਆ ਉੱਥੇ ਬੈਠਾ ਆਪਦਾ ਇਹ ਉੱਠ ਕੇ ਜਲਦੀ ਤੇ ਉਹਦੇ ਵਿੱਚ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦਾ ਰਹਿੰਦਾ ਕਾਰਟੂਨਸ ਦੇਖਦਾ ਰਹਿੰਦਾ ਜਾਂ ਕੁਛ ਹੋਰ ਦੇਖਦਾ ਰਹਿੰਦਾ ਉੱਥੇ ਬੈਠਾ ਤੇ ਉਹ ਲੇਡੀ ਛੱਤ ਦੇ ਉੱਤੇ ਆਈ ਬਾਰਿਸ਼ ਨੂੰ ਦੇਖਣ ਲਈ ਜਾਂ ਹੋਰ ਤੇ ਉਦੋਂ ਫਿਰ ਉਹਨੇ ਉਹ ਕਹਿਤਾ ਵੀ ਕਿਵੇਂ ਬੈਠਾ ਤੂੰ ਤੇ ਤੁਹਾਡੇ ਜੇ ਬੱਚਾ ਨਹੀਂ ਜੋ ਹੁੰਦਾ ਤੇ ਉਹਦੀ ਤੂੰ ਬੱਚੇ ਦਾ ਕੀ ਉਹਦਾ ਹੁੰਦਾ ਇੱਕ ਰੁਟੀਨ ਦੇ ਵਿੱਚ ਵੀ ਉਹ ਕੋਈ ਮਤਲਬ ਲਾ ਕੇ ਵੀ ਨਹੀਂ ਕਹਿੰਦੀ ਜਿਵੇਂ ਸਹਿ ਸੁਭਾਅ ਕਈਆਂ ਨੂੰ ਟੋਕਟਿਵ ਲੇਡੀਜ਼ ਹੁੰਦੀਆਂ ਉਹਨੇ ਇਸ ਗੱਲ ਨੂੰ ਕਹਿਤਾ ਇਹ ਇਹਦੇ ਮਨ ਦੇ ਵਿੱਚ ਉਹ ਗੱਲ ਨੂੰ ਜਿਵੇਂ ਚੱਲਦੀ ਰਹੀ ਲੇਡੀ ਵਾਪਸ ਚਲੀ ਗਈ ਇਹਨੇ ਉੱਥੋਂ ਜਾ ਕੇ ਥੋੜਾ ਚੱਕਿਆ ਵੀ ਇਹਨੂੰ ਮੈਂ ਸਬਕ ਸਿਖਾਉਣਾ ਇੱਕ ਹੈਮਰ ਜਿਹੜਾ ਆਹ ਵਾਲਾ ਇਹਦੇ ਘਰੇ ਜਿਹੜਾ ਪਾਇਆ ਤੁਸੀਂ ਦੇਖੋ ਕਿ ਤਿੰਨ ਬੰਦਿਆਂ ਦੀ ਜਾਨ ਇਸ ਹੈਮਰ ਨੇ ਲੈ ਲਈ ਮਤਲਬ ਇਹਦੇ ਵਿੱਚੋਂ ਆਹ ਥੋੜਾ ਇਹ ਪਰ ਥੋੜਾ ਜਿਵੇਂ ਉਹ ਕਹਿ ਦੋ ਕਿਲੋ ਕੁ ਦਾ ਹੋਣਾ ਪਰ ਜਦੋਂ ਐ ਦੱਬ ਕੇ ਮਾਰਦਾ ਬੰਦਾ ਉਦੋਂ ਉਹ ਹੁੰਦਾ ਇਹ ਥੱਲੇ ਉਤਰਿਆ ਲੇਡੀ ਨਹਾ ਰਹੀ ਸੀ ਲੇਡੀ ਨਹਾ ਰਹੀ ਤੇ ਇਹਨੇ ਦੇਖਿਆ ਇਹ ਵਾਪਸ ਫਿਰ ਪੌੜੀਆਂ ਦੇ ਉੱਤੇ ਚੜਿਆ ਆ ਚੜ ਕੇ ਆਉਣ ਤੋਂ ਬਾਅਦ ਫਿਰ ਉਹਨੇ ਜਦੋਂ ਦੇਖਿਆ ਦਰਵਾਜ਼ਾ ਖੁੱਲਿਆ ਤੇ ਇਹਨੇ ਦੇਖਿਆ ਲੇਡੀ ਨੇ ਆਪਦੇ ਪੂਰੇ ਕੱਪੜੇ ਨਹੀਂ ਪਾਏ ਹੋਏ ਸੀ ਜਿਵੇਂ ਗਰਮੀ ਕਰਕੇ ਹੁੰਦਾ ਉਹ ਆਪਦੇ ਵਾਸ਼ਰੂਮ ਤੋਂ ਨਿਕਲੀ ਤੇ ਆਪਦੀ ਸ਼ਰਟ ਨੂੰ ਉਵੇਂ ਕਵਰ ਕਰਕੇ ਅੰਡਰ ਗਾਰਮੈਂਟਸ ਪਾਏ ਹੋਏ ਸੀ ਸਲਵਾਰ ਪਾਈ ਹੋਈ ਸੀ ਤੇ ਉਹਨੂੰ ਉਹ ਆਪਦੀ ਸ਼ਰਟ ਨੂੰ ਐਂ ਕਰਕੇ ਉਹਦੇ ਮਗਰ ਮਗਰ ਅੱਗੇ ਚਲਿਆ ਗਿਆ ਜਦੋਂ ਉਹ ਰੂਮ ਦੇ ਵਿੱਚ ਐਂਟਰ ਹੋਈ ਤੇ ਇੱਕਦਮ ਇਹਦੇ ਵੱਲ ਨੂੰ ਘੁੰਮੀ ਇਹਨੇ ਉਹਦੇ ਵਾਰ ਕੀਤਾ ਉਹਦੇ ਸਿਰ ਤੇ ਵਾਰ ਕੀਤਾ ਵੀ ਇਹਨੂੰ ਮੈਂ ਸਬਕ ਸਿਖਾਉਣਾ ਇਹਦਾ ਦੂਜਿਆਂ ਦਾ ਮਾਰਨ ਦਾ ਮਕਸਦ ਨਹੀਂ ਸੀਗਾ ਇਨ ਮੇਨ ਟਾਈਮ ਉਹ ਬੰਦਾ ਜਿਹੜਾ ਉਹਦਾ ਜਾਗ ਪਿਆ ਫਿਰ ਉਹਦੇ ਦੋ ਮਾਰੀਆਂ ਉਦੋਂ ਨੂੰ ਮਾਰ ਕੇ ਇਹਦੇ ਖੂਨ ਜਦੋਂ ਆਸੇ ਪਾਸੇ ਨੂੰ ਨਿਕਲਿਆ ਬਾਹਰ ਨਿਕਲਿਆ ਤਾਂ ਜਿਹੜੇ ਇਹਨਾਂ ਦੇ ਵੱਡੇ ਮਾਤਾ ਜੀ ਹੈਗੇ ਆ ਜਿਹੜੇ ਜੀਤ ਸੁਰਜੀਤ ਕੌਰ ਜਿਹੜੇ ਹੈਗੇ ਉਰਫ ਜੀਤੋ ਉਹ ਆਪਦੇ ਨਾਲ ਦਾ ਇੱਕ ਛੋਟਾ ਕਮਰਾ ਸੀ ਉਹਦੇ 'ਚ ਪਏ ਸੀ ਉਹਨਾਂ ਨੇ ਲਾਈਟ ਜਗਾਈ ਲਾਈਟ ਜਗਾ ਕੇ ਜਦੋਂ ਨੂੰ ਬਾਹਰ ਨਿਕਲੇ ਆ ਤੇ ਉਹ ਅਜੇ ਨਿਕਲ ਹੀ ਰਹੇ ਸੀ ਇਹਨੇ ਜਾ ਕੇ ਉਹਨਾਂ ਨੇ ਕਿਹਾ ਤੂੰ ਕਿੱਧਰ ਨੂੰ ਤੇ ਇਹਨੇ ਜਾ ਕੇ ਉਹਨਾਂ ਤੋਂ ਵੀ ਵਾਰ ਕੀਤਾ ਹੁਣ ਵਾਰ ਕਰਨ ਤੋਂ ਬਾਅਦ ਉਹਦੇ ਦੋ ਤਿੰਨ ਵਾਰ ਉਹਦੇ ਕੀਤੇ ਤੇ ਉਹ ਲੇਡੀ ਡਿੱਗ ਪਈ ਇਹਨੂੰ ਲੱਗਿਆ ਅੰਦਰ ਉਹ ਤੜਫ ਰਹੇ ਸੀ ਮੰਜੇ ਤੇ ਇਹਨੇ ਉਹਨੂੰ ਸੋਚਿਆ ਵੀ ਹੁਣ ਕਿਤੇ ਮੇਰੇ ਤੇ ਸ਼ੱਕ ਨਾ ਹੋ ਜੇ ਇਹਨੇ ਉਹਨੂੰ ਚਾਦਰ ਦੇ ਵਿੱਚ ਚੱਕਿਆ ਲੇਡੀ ਨੂੰ ਜਿਹੜੇ ਬਜ਼ੁਰਗ ਸੀ ਉਹ ਘੱਟ ਵੇਟ ਆ ਹਲਕੇ ਸੀ ਉਹਨੂੰ ਲਿਆ ਕੇ ਉਸ ਬੈੱਡ ਦੇ ਉੱਤੇ ਪਾਤਾ ਬੈੱਡ ਦੇ ਉੱਤੇ ਪਾਉਣ ਤੋਂ ਬਾਅਦ ਇਹਨੇ ਫਿਰ ਸੋਚਿਆ ਵੀ ਮੈਂ ਇਹਦੇ ਤੇ ਸ਼ੱਕ ਨਾ ਹੋ ਜੇ ਕਿਚਨ ਦੇ ਵਿੱਚੋਂ ਗੈਸ ਸਿਲੰਡਰ ਲਿਆਂਦਾ ਗੈਸ ਸਿਲੰਡਰ ਲਿਆ ਕੇ ਧੂਫਾਂ ਦੀ ਜਿਹੜੀ ਉਹ ਸਾਰੀ ਉਹਨਾਂ ਦੇ ਜਿਹੜੇ ਪੂਜਾ ਰੂਮ ਦੇ ਵਿੱਚ ਧੂਫ ਅਗਰਬੱਤੀ ਜਿਹੜੀ ਸਟਿੱਕ ਹੈ ਜਿਹੜੀ ਉਹਨੂੰ ਲਿਆ ਕੇ ਉੱਥੇ ਮਾਚਸ ਦੇ ਨਾਲ ਜਲਾਤਾ ਤੇ ਉਹਦੀ ਪਾਈਪ ਵੀ ਕਰਤੀ ਇੱਕ ਜਿਹੜੀ ਉਹਦੇ 'ਚ ਵੀ ਜ਼ਿਆਦਾ ਗੈਸ ਨਿਕਲੇ ਉਹਦੀ ਜਿਹੜੀ ਆਉਣ ਕਰਕੇ ਪਾਈਪ ਵੀ ਪੜਤੀ ਵੀ ਪ੍ਰੈਸ਼ਰ ਨਾ ਨਿਕਲੇ ਤੇ ਉਦੋਂ ਇਹਦੇ ਜੋ ਇਹਦੇ ਸਮਝ ਦੇ ਵਿੱਚ ਆਇਆ ਕਿਉਂਕਿ ਉਹਨੂੰ ਫਿਰ ਇਹਨੇ ਉੱਥੇ ਮਾਚਸ ਕਰਤੀ ਵੀ ਮੈਂ ਜਾ ਕੇ ਉਦੋਂ ਬਾਅਦ ਉਹ ਕਰੂੰਗਾ ਉਹਦੇ ਵਿੱਚ ਜਦੋਂ ਇਹਨੂੰ ਮਾਰ ਲਿਆ ਇਹਦੇ ਮਨ ਦੇ ਵਿੱਚ ਆਇਆ ਵੀ ਮੈਂ ਇਹਦੇ ਵਿੱਚ ਕੋਈ ਸਮਾਨ ਇਹਨਾਂ ਦਾ ਉਹ ਦੇਖਾਂ ਉਹਦੇ ਵਿੱਚ ਇੱਕ ਕੈਮਰਾ ਮੋਬਾਈਲ ਉਹਦਾ ਚੱਕ ਲਿਆ ਮੋਬਾਈਲ ਜਾਂਦੇ ਸਾਰ ਇਹਨੇ ਸਿਮ ਕੱਢ ਕੇ ਬਾਹਰ ਸਿੱਟਤਾ ਸਿਵਰ ਉਹਨੂੰ ਚੱਕ ਕੇ ਮਾਰਿਆ ਬਾਅਦ ਦੇ ਵਿੱਚ ਪਾਈਪ ਨਾਲ ਜਦੋਂ ਵਿਹੜਾ ਧੋ ਰਿਹਾ ਸੀ ਉਹਦੇ ਨਾਲ ਸ਼ਾਇਦ ਉਹ ਕਿਤੇ ਸਿਵਰ ਦੇ ਵਿੱਚ ਨੂੰ ਚਲਿਆ ਗਿਆ ਇਹ ਮੋਬਾਈਲ ਨੂੰ ਲੁਕੋ ਲਿਆ ਆਹ ਉਹਦਾ ਕੈਮਰਾ ਪਿਆ ਸੀ ਉਹਦੇ ਵਿੱਚ ਜਿਹੜਾ ਉਹਦਾ ਕੈਮਰਾ ਇੱਕ ਬਾਕਸ ਦੇ ਵਿੱਚ ਸੀ ਇੱਕ ਇਹਦਾ ਬਰੀਫ ਕੇਸ ਸੀਗਾ ਉਹਦੇ ਵਿੱਚ ਇਹਨੂੰ ਸੀਗਾ ਵੀ ਇਹਦੇ ਵਿੱਚ ਕੋਈ ਸਮਾਨ ਹੈ ਪਰ ਐਕਚੁਅਲੀ ਜਿਹੜਾ ਉਹਦੇ ਵਿੱਚ ਕੋਈ ਸਮਾਨ ਨਹੀਂ ਸੀ ਇਹਨੂੰ ਸੀ ਵੀ ਉਹਦੇ ਬਰੀਫ ਕੇਸ ਪਿਆ ਤੇ ਉਹ ਲੈ ਕੇ ਇਹਨੇ ਆਪਦਾ ਉੱਤੇ ਜਾ ਕੇ ਰੱਖਤਾ ਹੁਣ ਇਹਦੇ ਵਿੱਚ ਇਹਦੀ ਵਾਈਫ ਹੁਣ ਤੱਕ
ਸੁੱਤੀ ਪਈ ਸੀ ਜਦ ਤੱਕ ਇਹਨੇ ਕੰਮ ਕਰਕੇ ਆਪਦਾ ਇਹਨੂੰ ਹੈਮਰ ਨੂੰ ਜਿਹੜਾ ਇਹਨੂੰ ਇਹਦਾ ਸਾਇੰਟੀਫਿਕਲੀ ਅਸੀਂ ਉਹਦੇ ਯੂਵੀ ਲਾਈਟ ਦੇ ਨਾਲ ਦੇਖਿਆ ਬਲੱਡ ਸਟੇਨਸ ਹੈਗੇ ਆ ਇਹਦੇ ਉੱਤੇ ਭਾਵੇਂ ਇਹਨੂੰ ਧੋ ਲਿਆ ਪਰ ਇਹਦੇ ਚ ਜਿਹੜਾ ਯੂਵੀ ਲਾਈਟ ਨਾਲ ਅਸੀਂ ਚੈੱਕ ਕਰਨ ਤੇ ਜਿਹੜਾ ਉਹਦੇ ਬਲੱਡ ਸਟੇਨਸ ਆ ਰਹੇ ਆ ਇਹਦੀ ਸਾਇੰਟੀਫਿਕ ਰਿਪੋਰਟ ਲਵਾਂਗੇ ਉਹਦੇ ਵਿੱਚੋਂ ਮੋਬਾਈਲ ਇਹਦੇ ਘਰੋਂ ਰਿਕਵਰ ਹੋ ਗਿਆ ਇਹਦੇ ਜਿਹੜੇ ਚੇਂਜ ਕੀਤਾ ਹੋਇਆ ਨਿੱਕਰ ਪਾਈ ਵੀ ਸੀ ਉਸ ਟਾਈਮ ਦੇ ਵਿੱਚ ਇਹਦੀ ਤੇ ਇੱਕ ਟੀ-ਸ਼ਰਟ ਪਾਈ ਵੀ ਸੀ ਉਹ ਕ੍ਰਾਈਮ ਉਹਦਾ ਉਹ ਕਰ ਲਿਆ ਇਹਦੇ ਵਿੱਚ ਜਿਹੜੀ ਇੰਪੋਰਟੈਂਟ ਗੱਲ ਹੈ ਮੁਹੱਲੇ ਵਾਲੇ ਬਹੁਤ ਚੰਗੇ ਜਿਹੜੇ ਉਸ ਗੱਲ ਦੇ ਜਿਹੜੇ ਆ ਜਿਨ੍ਹਾਂ ਨੇ ਕੋਆਪਰੇਟ ਕੀਤਾ ਸਾਨੂੰ ਸਪੋਰਟ ਵੀ ਕੀਤਾ ਤੇ ਅੱਛੇ ਲੋਕ ਮੈਨੂੰ ਇਹ ਲੱਗੇ ਵੀ ਜਿਹੜੀ ਗੱਲ ਦੇ ਵਿੱਚ ਜਿਹੜੇ ਸਪੋਰਟਿਵ ਸੀ ਬੜੀ ਉਹ ਗੱਲ ਦੇ ਵਿੱਚ ਹੌਸਲਾ ਉਦੋਂ ਹੋ ਜਾਂਦਾ ਜਦੋਂ ਉਹ ਕਹਿੰਦੇ ਸੀ ਜੀ ਤੁਸੀਂ ਸਾਰੇ ਆ ਗਏ ਸਾਨੂੰ ਪੂਰੀ ਉਮੀਦ ਹੈ ਵੀ ਕੇਸ ਟ੍ਰੇਸ ਹੋ ਜਾਊਗਾ ਜਦੋਂ ਇੰਨਾ ਵੱਡਾ ਗਰੂਸਮ ਮਰਡਰ ਸੈਂਸੇਸ਼ਨਲ ਮਰਡਰ ਹੋਇਆ ਹੋਵੇ ਤੇ ਉੱਥੋਂ ਦੇ ਲੋਕ ਇਹ ਵਿਸ਼ਵਾਸ ਕਰਨ ਜੀ ਵੀ ਤੁਸੀਂ ਆ ਗਏ ਹੋ ਸਾਡਾ ਕੇਸ ਟ੍ਰੇਸ ਹੋ ਜਾਊਗਾ ਸਾਨੂੰ ਕੋਈ ਵਰੀ ਨਹੀਂ ਤਾਂ ਪੁਲਿਸ ਤੇ ਇੱਕ ਬੋਝ ਬਣ ਜਾਂਦਾ ਉਸ ਗੱਲ ਦਾ ਬੋਝ ਨਹੀਂ ਮਤਲਬ ਸੈਲਫ ਪ੍ਰੈਸ਼ਰ ਹੋ ਜਾਂਦਾ ਉਹਨੂੰ ਜਿਵੇਂ ਮੈਂ ਕਹਿੰਦਾ ਐਜ਼ ਏ ਆਕਸੀਜਨ ਦਾ ਕੰਮ ਕਰਦਾ ਪਰ ਐਜ਼ ਏ ਪ੍ਰੈਸ਼ਰ ਵੀ ਉਸ ਗੱਲ ਦਾ ਉਹ ਕਰਦਾ ਅਸੀਂ ਉਸ ਕੇਸ ਨੂੰ ਉਵੇਂ ਜੀ ਜਾਨ ਤੇ ਲਾਇਆ ਇੱਕ ਗੱਲ ਮੈਂ ਬੜੀ ਸਪਸ਼ਟ ਕਰਨਾ ਚਾਹੂੰਗਾ ਸਾਡੀ ਇਨਵੈਸਟੀਗੇਸ਼ਨ ਬੜੀ ਟ੍ਰਾਂਸਪੇਰੈਂਟ ਹੁੰਦੀ ਹੈ ਜਿਵੇਂ ਮੁਹੱਲੇ ਵਾਲੇ ਅੱਛੇ ਬਣੇ ਆ ਤਾਂ ਉਹਨਾਂ ਤੋਂ ਅੱਗੇ ਵੀ ਅੱਛਾ ਮੈਂ ਬਿਹੇਵੀਅਰ ਦੀ ਤਵੱਕੋ ਕਰੂੰਗਾ ਇਸ ਆਦਮੀ ਦੀ ਵਾਈਫ ਦਾ ਉਹਦੇ ਵਿੱਚ ਸਾਡੀ ਹੁਣ ਤੱਕ ਤਫਤੀਸ਼ ਕੋਈ ਜ਼ੀਰੋ ਲਿੰਕ ਹੈ ਉਸ ਲੇਡੀ ਨੂੰ ਪਤਾ ਨਹੀਂ ਸੀ ਉਹ ਵੀ ਇਹਦੇ ਵਾਂਗੂ ਹੀ ਦੁਖੀ ਹੁੰਦੀ ਰਹਿੰਦੀ ਸੀ ਵੀ ਇਹਦੇ ਵਿੱਚ ਇਹਦਾ ਜਿਹੜਾ ਹੈਗਾ ਵੀ ਸਾਡੇ ਬੱਚਾ ਨਹੀਂ ਹੋ ਰਿਹਾ ਹੈਗਾ ਉਹ ਵੀ ਇਸ ਗੱਲ ਦੀ ਦੁਖੀ ਹੁੰਦੀ ਸੀ ਪਰ ਇਹ ਰਾਤ ਕੀ ਗੱਲ ਕਰ ਰਿਹਾ ਜਦੋਂ ਲੇਟ ਨਾਈਟ ਤੱਕ ਇਨਵੈਸਟੀਗੇਸ਼ਨ ਚੱਲਦੀ ਰਹੀ ਇਹ ਕਹਿ ਰਿਹਾ ਸੀ ਵੀ ਉਹਦੀ ਵੀ ਅਰੈਸਟ ਪਾ ਲਓ ਜੀ ਮਤਲਬ ਕਿਉਂਕਿ ਉਹਦਾ ਹੁਣ ਦੁਨੀਆ ਦੇ ਵਿੱਚ ਕੌਣ ਹੈ ਤੇ ਉਹਦੀ ਅਰੈਸਟ ਪਾ ਲਓ ਵੀ ਉਹ ਕਿੱਥੇ ਧੱਕੇ ਖਾਊਗੀ ਤੇ ਤਾਂ ਕਰਕੇ ਅਸੀਂ ਜਦੋਂ ਉਹਨੂੰ ਕਿਹਾ ਵੀ ਉਹਦਾ ਕ੍ਰਾਈਮ ਦੇ ਵਿੱਚ ਜੁਰਮ ਦੇ ਨਹੀਂ ਗਾ ਤੇ ਇਹ ਵਾਰ ਵਾਰ ਉਹ ਪਲੀਡ ਕਰਦਾ ਸੀ ਵੀ ਇਹਦੀ ਵੀ ਅਰੈਸਟ ਪਾ ਲਓ ਵੀ ਮੇਰੇ ਬਿਨਾਂ ਹੁਣ ਉਹਦੀ ਦੁਨੀਆ 'ਚ ਕੁਛ ਨਹੀਂ ਤੇ ਉਹਨੂੰ ਤਾਂ ਲੋਕਾਂ ਨੇ ਤਾਨਿਆਂ ਨਾਲ ਮਾਰ ਦੇਣਾ ਤੇ ਮੈਂ ਮੁਹੱਲੇ ਤੋਂ ਤੁਹਾਡੇ ਰਾਹੀਂ ਤਵੱਕੋ ਕਰੂੰਗਾ ਜਿਵੇਂ ਅੱਛਾ ਬਿਹੇਵੀਅਰ ਕੀਤਾ ਕਾਤਲ ਦਾ ਜਿਹੜਾ ਇਹ ਜੁਰਮ ਜਿਹੜਾ ਕੀਤਾ ਮਾਫ਼ ਕਰਨ ਯੋਗ ਨਹੀਂ ਅਸੀਂ ਦੁਆ ਕਰਾਂਗੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਬੰਦੇ ਨੂੰ ਜਿਹੜੀ ਆ ਵੀ ਫਾਂਸੀ ਤੱਕ ਲੱਗੇ ਜਿਹੜਾ ਇਹਨੇ ਕ੍ਰਾਈਮ ਕੀਤਾ ਪਰ ਮੁਹੱਲੇ ਵਾਲਿਆਂ ਤੋਂ ਤਵੱਕੋ ਹੈ ਵੀ ਉਸ ਪਰਿਵਾਰ ਦੇ ਵਿੱਚ ਉਸ ਲੇਡੀ ਦੀ ਹਿਫਾਜ਼ਤ ਕਰਨੀ ਜਿਹਦੇ ਬੱਚਾ ਨਹੀਂ ਹੋ ਰਿਹਾ ਜਿਹਦਾ ਪਤੀ ਪਾਪਾਂ ਦਾ ਕਰਕੇ ਉਹ ਆਪਦੀ ਸਜ਼ਾ ਭੁਗਤਣ ਲਈ ਜੇਲ੍ਹ ਦੇ ਵਿੱਚ ਚਲਿਆ ਗਿਆ ਉਹਨੂੰ ਆਪਦੀ ਬੱਚੀ ਤੇ ਬੇਟੀ ਬਣਾ ਕੇ ਰੱਖਣ ਇਹ ਪੁਲਿਸ ਅਫਸਰ ਦੇ ਕਹਿੰਦੇ ਮੂੰਹਾਂ ਦੇ ਵਿੱਚੋਂ ਇਹੋ ਜਿਹੇ ਲਫ਼ਜ਼ ਨਹੀਂ ਸੁਣੇ ਹੋਣੇ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ ਸਾਡੀ ਸਮਾਜ ਦੇ ਪ੍ਰਤੀ ਰਿਸਪੋਂਸੀਬਿਲਟੀ ਹੈ ਤੇ ਲੋਕਾਂ ਨੂੰ ਚੰਗੇ ਕੰਮ ਕਰਨ ਲਈ ਐਜੂਕੇਟ ਕਰਨਾ ਵੀ ਤੇ ਉਹਨਾਂ ਦੀ ਸਪੋਰਟ ਲੈਣਾ ਵੀ ਹੈ ਮੈਨੂੰ ਲੱਗਦਾ ਵੀ ਕੋਈ ਕੁਐਸਚਨ ਦੀ ਗੁੰਜਾਇਸ਼ ਨਹੀਂ ਰਹੀ ਪਰ ਫਿਰ ਵੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੇ ਇੱਕ ਗੱਲ ਬੜੀ ਸਪਸ਼ਟ ਹੈ ਜੀ ਲੁਧਿਆਣੇ ਕ੍ਰਾਈਮ ਕਰੋਗੇ ਭਾਵੇਂ ਮੀਂਹ ਆਵੇ ਭਾਵੇਂ ਨੇਰੀ ਆਵੇ ਸਾਡੀ ਨਿਗਾਹ ਤੁਹਾਡੇ ਤੇ ਆ ਦੇਰ ਹੋ ਸਕਦੀ ਆ ਕੁਝ ਟਾਈਮ ਹੋ ਸਕਦਾ ਪਰ ਸਭ ਫੜੇ ਜਾਣਗੇ ਜਿਹੜਾ ਜੁਰਮ ਕਰੂਗਾ ਸਾਜ਼ਿਸ਼ ਕਰੂਗਾ ਫੜੇ ਜਾਣਗੇ ਨਹੀਂ ਸਭ ਹੁਣ ਤੱਕ ਫੜੇ ਗਏ ਆ ਇਹ ਮੈਂ ਨਹੀਂ ਕਹਿੰਦਾ ਸਾਡੀ ਪ੍ਰੈਸ ਕਹਿੰਦੀ ਹੈ ਜਦੋਂ ਪ੍ਰੈਸ ਕਹਿੰਦੀ ਹੈ ਤਾਂ ਉਦੋਂ ਇਹਦਾ ਮਤਲਬ ਕੰਪੈਰੇਟਿਵਲੀ ਗੱਲ ਠੀਕ ਹੁੰਦੀ ਹੈ ਹਾਂਜੀ ਨਹੀਂ ਉਹਦੇ ਵਿੱਚ ਨਾ ਜੀ ਸਾਡੇ ਕਈ ਤਰ੍ਹਾਂ ਦੇ ਢੰਗ ਹੁੰਦੇ ਆ ਜਿਹੜੇ ਅਸੀਂ ਆਪਦੇ ਸਾਡਾ ਸਪੈਸ਼ਲ ਸੈੱਲ ਹੈਗਾ ਸਾਡਾ ਡਿਟੈਕਟਿਵ ਹੈਗਾ ਸਾਡੇ ਇਨ ਯੂਨੀਫਾਰਮ ਤੇ ਆਫ ਯੂਨੀਫਾਰਮ ਤੇ ਚੰਗੇ ਬੰਦਿਆਂ ਦਾ ਲਿੰਕ ਉਹਨੂੰ ਉਹ ਇਹ ਕਹਿਣਾ ਤਾਂ ਬੜਾ ਸੌਖਾ ਹੈ ਵੀ ਪੁਲਿਸ ਹੱਥ ਮਲਦੀ ਰਹਿ ਗਈ ਪਰ ਉਹਦੇ ਵਿੱਚ ਹੁਣ ਉਸ ਮੁਹੱਲੇ ਦੇ ਵਿੱਚ ਵੀ ਜਿਹੜੇ ਕੋਈ ਰਹਿੰਦੇ ਲੈ ਕੇ ਆ ਵੀ ਹੁਣ ਤੁਸੀਂ ਦੱਸੋ ਉਦੋਂ ਕਹਿੰਦੇ ਉਹ ਵੀ ਹੁਣ ਤੁਹਾਡੇ ਨੇੜੇ ਹੋ ਗਿਆ ਤੇ ਤੁਸੀਂ ਵੀ ਹੁਣ ਦੱਸੋ ਨਾ ਜੀ ਵੀ ਉਹਦੇ 'ਚ ਮਤਲਬ 40 ਲੱਖ ਦੀ ਆਬਾਦੀ ਦੇ ਵਿੱਚ 2200 ਬੰਦਾ ਡਿਊਟੀ ਦੇਣ ਵਾਲਾ ਜੇ 12 ਘੰਟੇ ਰੇਸ਼ੋ ਬਣਾਓ ਦਿਨ 'ਚ 1100 ਬੰਦਾ ਡਿਊਟੀ ਦੇ ਰਿਹਾ ਉਹਦੇ ਵਿੱਚੋਂ ਵੀ ਕੋਈ ਬਿਮਾਰ ਕੋਈ ਛੁੱਟੀ ਗਿਆ 600-700 ਬੰਦਾ 40 ਲੱਖ ਦੀ ਆਬਾਦੀ ਦੀ ਡਿਊਟੀ ਦੇ ਰਿਹਾ ਧੰਨ ਭਾਗ ਹੈ ਤੁਹਾਡੇ ਵੱਲੋਂ ਦਿੱਤੀ ਸ਼ਾਬਾਸ਼ ਨਾਲ ਹੀ ਕੰਮ ਉਹ ਚੱਲ ਰਿਹਾ ਅਦਰਵਾਈਜ਼ ਤਾਂ ਔਖਾ ਹੀ ਹੈ ਹਾਂ ਉਹ ਜਿਹੜੀ ਈ ਰਿਕਸ਼ਾ ਉਹ ਕਿਤੇ ਠੀਕ ਕਰਨਾ ਦਿੱਤਾ ਹੋਇਆ ਉਹਨੂੰ ਦੇਖਣ ਚਲਿਆ ਗਿਆ ਸੀ ਤੇ ਉਹਦੇ ਵਿੱਚੋਂ ਉਹਦਾ ਉਹਨੂੰ ਜਿਹੜਾ
इनू जिहड़ा इन्ना समान जिहड़ा इहदा लैके लट के मोबाइल इहने आपदी समझ मुताबक उहदे सिम कढ़िया ते सिम कढ़ के उहनू ते उह करता मुड़ के उत्थे ही आपदे घर दे नेड़े-तेड़े रिहा इह चैक जिहा करदा रिहा वी की गल हो सकदी है। बहुत सारे इहदे विच्चों साडी टीम ने मेहनत कीती, प्रैस वल्लों वी बहुत सारे इंडिविजुअल तौर ते मैनूं वी इहनूं तुसीं पता कर लो जी, स्ट्रोंग सस्पैक्ट मैं रात तक भी तुहानूं गल करदा रहा, क्लोज फैमिली मैंबर भी तुहाडे वल्लों दित्ती इनफॉर्मेशन मुताबक, किराएदार भी जिन्हां दा किराया चलदा भी है, बहुत सारे क्वेश्चन रेज कर दिंदे आ लोक, पर उहनूं साडे लई कतल इंपोर्टेंट है ते उहनूं ट्रेस करना, अगेन क्रैडिट सारा मेरी टीम का, मैं सिर्फ एक छोटी जी कड़ी के तौर पर काम किया, सारी मेहनत है जिहड़ी इह टीम की कीती, सारे ऑफिसर ने किया, असी इवें मेहनत करते रहो। फिर वापस आ गया, फिर सज्जे खब्बे देखता रहा, जिहड़ा मन च चोर हुंदा ना जो इन्हें सारी गल दस ली ते एकदम ना यह सिर नूं फड़ के बह गया, कहिंदा जी मेरा सारा बोझ लै गया, पर सानू इतबार नहीं मानते सी, असी इस गल दा इतबार मानते सी, असी तकर इहदियां चीज़ां रिकवर नहीं हुई जिन्ना चिर उस गल नूं इहदे नाल कनैक्ट नहीं किया कि कहड़ी चीज़ ना मारिया उहदे उत्ते, फिर उहनूं चैक नहीं किया भी उहदे ते ब्लड स्टेन्स हैगे कि नहीं हैगे, मोबाइल रिकवर होया, उहदा बैग रिकवर होया, उहदी आ कैमरा रिकवर होया, इहदे तों चीज़ां रिकवर होण दे विच उह जदों सारा पता लग्गिया, इह सारा कुछ श्रीमान जी ने करके लगभग 6:30 दे विच विच कर लिया सी, जिहड़ा 6:30 तक ये मतलब 36:40 तक सवेरे जिदन आपनों डिटेक्ट हुई उदो एक दिन पहला करके आ गया सी, ते एदी वाइफ है जदों उठी सी 9:30 तक उदों तक आपदा नहा धो के बाहर पानी छिड़क के ते ओ सारी गल नूं करता, मैनूं लगदा हजे तक भी उहदी वाइफ नूं ये पता नहीं होना गा भी इहने की किया। आपदे लुको के एक पछत्ती जी दे विच रखता, एक उहदे बैड दे थले लुकोता, मतलब कई चीज़ां उहने किसे ढंग नाल किवें किवें रखियां, इहनूं आपदे जिहड़ा हैमर नूं आपदे यानी धो के उह रखता, उहदे ब्लड स्टेन दा जिहड़ा चीज़ां जिहड़ियां उह इहदी रिकवर हो गई, क्योंकि उदों इहदे पजामा जिहा पाया होइआ सी जिहड़ा। छिड़क रहा सी ना, छिड़कदा भी पानी वार वार उस घर वालों देख रहा सी, फिर इहनूं पुछिआ अज सवेरे पुछिआ भी उह की देख रहा सी, कहिंदा मैं देखदा सी भी हजे तक अग लगी नहीं, मतलब वह अग की वेट कर रहा है, इहनूं इह सी एकदम इहदे दिमाग दे विच आया, ते फिर एक इहनूं इह सी उत्थे खड़ के भी अग ला सकदा सी, ते इहनूं ऐ लग्गिया भी इह अगरबत्ती नाल आप ही लग जू, हुण मैनूं व्हाट आई थिंक कि उहदे च गैस ही घट सी, मतलब उहदी गैस उन्नी स्मैल बड़ी स्ट्रोंग सी, गैस घट सीगी, उह गैस दे नाल उत्थों जिहड़ी उह जिहड़ी जिन्नी क होई हो गया, हो सकदा चांसिस आ, हुण मतलब इह तां ਟੈਕਨੀਕਲੀ ਉਹਨੂੰ ਐਕਸਪਰਟ ਉਹਨੂੰ ਦੱਸ ਸਕਦੇ ਆ। ਨਹੀਂ ਇਹਦੇ ਵਿੱਚ ਨਾ ਜੀ ਦੇਖੋ ਇੱਕ ਹਾਰਡਨ ਕ੍ਰਿਮੀਨਲ 42 ਸਾਲ ਇੱਕ ਦਿਨ ਪਹਿਲਾਂ ਆਪਾਂ ਕੱਲ ਡਿਟੈਕਟ ਹੋਇਆ ਪਰਸੋਂ 6 ਮਾਰ ਆਈਡੀਆ ਨਹੀਂ ਆਈਡੀਆ ਕੁਛ ਨਹੀਂ ਉਹ ਤਾਂ ਇੱਕ ਮਨ ਨੂੰ ਇਹਦੇ ਗੱਲ ਲੱਗੀ ਵੀ ਸੀ ਉਹ ਕੋਈ ਲੇਡੀ ਜਾਣ ਕੇ ਨਹੀਂ ਕਹਿ ਰਹੀ अगेन एक जी एक्सप्लेन करना वो एक नॉर्मल कह रही थी इनू कई बार वो वाइफ के सामने कहता थोड़े बच्चा नहीं होंगे की गल है एंड एक होर गल आपदियां जिहड़ियां सैक्सुअल एनहानसिंग ये टेबलेट्स मिली हैं ये खांदा भी सी खांदा सी उहदे विचों वो कोई गल हुंदा उस गल का इनू लगता सी जिवें मर्दानगी ते इहदे कोई चोट समझ रहा सी उस गल नूं इनू जिवें कह लो मोटे तौर पर भी उस गल नूं भी तेरे क्यों नहीं होया मन दे विच रंजिश ते फिर अल्टीमेटली भी आसमान मैं चक के लै जा क्योंकि तुहानूं दस्सिया सी भी उहदे नरेश जी नाल जिहड़े इहदे इहदे बेटा है उहनां नाल गल कीती सी न्यूजीलैंड साडे ऑफिसर ने गल कीती सी जिन्हें कहा सी भी साडा गोल्ड सारा उत्थे हुंदा
कैश का जो 2 लाख रुपया जो असी दिता वह भी बैंक दे विच होगा तो एटीएम के नाल ही कढ़ाउंदे आ तो उन्ना कु पैसा जिन्ना लोड़ आ कढ़ा लैंदे। ये मैरिज नू 4-5 साल के करीब उन्हू जो मैरिज जी हुई है फिलहाल आटो चला है। एक सामने दरगाह है ओदे विच इहदी वाइफ है जिहड़ी ओह अगरबत्ती ते चीजा वेच के जिहड़ी उस गल नू करदी। थैंक यू सो मच। ते मैं रिक्वेस्ट करूंगा भी बारिश हो रही है ते चाह सारे पी के जायो। मैं भी असीं भी मैं